और चलते चलते हम जहाँ पर जगराओं आए थे, जगराओं से आगे थोड़ा सा आए तो राजा ढाबा है, राजा ढाबे पे हम गुड़ की चाय पीने के लिए रुक गए। और यहाँ पर भी मेला लगा रहता है, जगराओं के पास यही सबसे बड़ा ढाबा है। चलते आते जाते लोग जहाँ रुक जाते हैं खाने के लिए पीने के लिए, और हम भी जहाँ रुक गए हैं और देखते हैं आगे चल के जहाँ पर क्या मिलता है खाने के लिए। लगा इधर उधर लगा कैमरा, पता चले कि दुनिया में क्या बिकता है, क्या दुनिया में चलता है। और देखिए ऐसे बहुत सारी जो ढाबे हैं, हवेलियाँ हैं, हाईवे पर बन चुकी हैं। तो आगे भी हाईवे है, टोल टैक्स भी लगेगा हमारा जाने में यार, 50 रुपये टोल टैक्स है। और देखिए चलते चलते जहाँ पर चन्नी साहब भी रुके थे, कहते हैं जहाँ पर आए थे, और देखिए जहाँ बच्चों के लिए गाड़ी भी बनी हुई है, बैठते हैं, गपशप करते हैं, चाय पीते हैं, और रिलैक्स होने के बाद फिर आगे ट्रैवलिंग पर चले जाते हैं लोग। ये राजा ढाबे हैं लुधियाना के, चे जगराओं की तरफ आते हुए, जगराओं से पहले। और कई जगह जाते हैं हमको कह देते हैं भैया यहाँ नो फोटोग्राफी, भैया बड़े कैमरे से फ़ोटो मत खींचो, मूवी कैमरा है। तो ऐसे हमारे से किसने कहा था, वो बेब माल है, बेब माल के बाहर, माल के बाहर सड़क पर भी कह देते हैं मत चलाओ, सड़क भी बाप के खरीद लेते हैं जब लोग। चलो अब आगे तक आ गए हैं यहाँ पर, तो यहाँ पर तो हम दिखा ही रहे हैं आपको कि जब लोग शाम के वक्त आते हैं यहाँ चाय पीते हैं, उसके बाद चलते हैं चाय पीने के लिए। सत श्री अकाल जी, की हाल है? अच्छा चू है गोड़ेगाड़ वाले, कोई पलांदे कि नहीं पलांदे? अच्छा अच्छा अच्छा। और चन्नी साहब भी थोड़े को इतने आए थे? चन्नी साहब आए सी, चन्नी चन्नी साहब एमपी अपने सीएम साहब इतने रुक के गए थे? अच्छा अच्छा अच्छा। और मैं मन तीर्थगढ़ वाले दसा दोस्त ने, कहते चन्नी साहब भी इतने कहते आए थे, कहते चाह चू पी के गए, जब बैठ के गए कि वैसे मिलने आए थे? अच्छा अच्छा अच्छा। देखो जी असी राजा ढाबा जो जगराओं तो इधर आते हुए हैं, असं इतने चलते चलते रुक गए, तो असी पब्लिक असं ना सर्वे करने आए हैं पिंडा दे विच भी कि पार्टी का जोर चलता पिया वा। तो हूँ चाह का किधर आर्डर करना पो, चाह किधर पीनी, चाह किधर? तीन बंदे हैं, तीन कप चाय का बनवा दो हमको, और आपकी चाय पी के देखेंगे कैसी लगती है। और देखिए यहाँ पर सभी लोग जहाँ पर खड़े हैं, और तीर्थ गरेवाल जी कहाँ चले गए मेरे को तो पता नहीं भैया। चाय एक ही है, शकर पारे का गुड़ है, शकर पारे गुड़ के शकर पारे भी देखो, यानी कि बिल्कुल देसी ने जो पिंडा के मिलते हैं। और बिल्कुल असं भी लैके जावे तीर्थ गरेवाल जी आते हो, क्योंकि साढ़े शामी तो पैसों उ ही है, उन्होंने कहोगे भाई सानू भी लैके दे देंगे एक पैकेट, और अपना दोस्त है ना गरेवाल, पैसे वो लवावे आप। और देखिए जहाँ पर हर चीज़ आपको मिलेगी, जैसे हवेली में वैसे जहाँ पर भी है, और जहाँ हर चीज़ खाने के लिए, और साफ सफाई का बिल्कुल प्रबंध है इनके पास। चलते चलते हम जो ही जहाँ पर रुके कि हमने देखा कि चलो आपको ये राजा ढाबा जो है जहाँ पर ये भी दिखा दें आज, और ऊपर से लगा गए। नमस्कार जी, की हाल चाल है? जैसे आप आए वैसे हम आगे यहाँ पर, कहते हैं राजा ढाबा के पास चाय पीनी है, मैंने कहा चलो हम भी चाय पीते हैं, बस ऐसे आप गुड़ की चाय पीन ले आए हैं। ऊपर साढ़े वकील भाई पता नहीं कितने चला गया, तीर्थ गरेवाल आ जा यार, ना गल गलत है तू मैं इतने लैके आया। हाँ आप देखो एडवोकेट है, हाँ असर सोशल मीडिया है, असं अवेयरनैस लिए लोगों दसन दे भी सुबह होगी जागो, सोच बदलोगे तो समाज बदलेगा। ते असी ना आ तीर्थ गरेवाल जी लैके चाह पी ली मैं, आप पिछले पिछले कहते चन्नी इतने चल दस, चन्नी की गल दस। सी एम साहब चन्नी साहब आप जी को आए? हाँ जी मैं समझ गया, मैं समझ गया, मैं समझ गया जी, वो भी बिल्कुल एक सी एम साहब बिल्कुल विस्तर रंगू आए। आप जी इतने काम करते हैं? एक मिनट आ जाओ, आ जाओ भाई जी, अपना नाम दसो। प्रभजीत सिंह। प्रभजीत सिंह ਤੁਸੀਂ ਇੱਥੇ ਸੀਗੇ ਸੀ ਐਮ ਸਾਹਿਬ ਆਏ ਸੀ? ਹਾਂਜੀ। ਅਤੇ ਕਿੰਨੀ ਕੁ ਸਿਕਿਉਰਿਟੀ ਸੀ ਸਾਰਿਆਂ ਨੂੰ ਇੱਥੇ ਤਾਂ ਭਜਾਤਾ ਸੀਗਾ ਕਿ ਆਮ ਬੰਦਿਆਂ ਨੂੰ ਸੀ? ਨਹੀਂ ਆਮ ਬੰਦੇ ਕੋਲ। ਕਿਵੇਂ ਮਹਿਸੂਸ ਹੋਇਆ ਕਿ ਪੰਜਾਬ ਦਾ ਸੀ ਐਮ ਬਿਨਾਂ ਸਿਕਿਉਰਿਟੀ ਦੇ, ਜਦੋਂ ਇੱਕ ਸਾਡਾ ਐੱਮ ਐੱਲ ਏ ਵੀ ਚਾਰ ਚਾਰ ਬੰਦੇ ਲੈ ਕੇ ਆਉਂਦਾ ਅੱਧਾ ਢਾਬਾ ਖਾਲੀ ਕਰਾ ਦਿੰਦਾ, ਕਿਵੇਂ ਲੱਗਿਆ? ਠੀਕ ਸੀ। ਤੁਹਾਡੇ ਏਰੀਆ ਦੇ ਐੱਮ ਐੱਲ ਏ ਕਿਹੜੀ ਪਾਰਟੀ ਦੇ ਨੇ? ਆਮ ਆਦਮੀ ਪਾਰਟੀ ਦੇ। ਉਹਨਾਂ ਦਾ ਨਾਂ ਕੀ ਹੈ? ਸਰਬਜੀਤ ਕੌਰ ਮਾਣੂਕੇ। ਤੁਸੀਂ ਉਹਨਾਂ ਦੇ ਕੰਮ ਨਾਲ ਖੁਸ਼ ਹੋ? ਹਾਂਜੀ ਪੂਰੇ। ਹਾਂਜੀ ਆਮ ਬੰਦਾ ਆਮ ਪਾਰਟੀ ਨਾਲ ਬੜੇ ਖੁਸ਼ ਆ। ਸਰ ਜੀ ਆਪਾਂ ਕਿਹੜੇ ਏਰੀਆ 'ਚੋਂ ਆ?
मैं बलाचौर तो बलाचौर बलाचौर अपना पूरा एन आर आई बैल्ट आ नहीं एन आर आई बैल्ट नहीं है एन आर आई बैल्ट तो नवा शहर है जी आ लेकिन बलाचौर तो बहुत ऑफिसर आर्मी के होर जगह सर्विसेज के बहुत बंदे ने आर्मी है गए आर्मी उत्थे कितने का जोर चल रहा जी उत्थे जोर तो हुण बंदे ते डिपेंड करता जी बेसिकली लोग कांग्रेसी है लेकिन जिहड़ा कांग्रेसी एम एल ए इस वेले बैठा चेयर ते लोग उतो खुश नहीं है उन्हें का ना की है जी दर्शन लाल जी तो एम एल ए जिहड़े आप दे उत्थे या किसी होर पार्टी दे किहदा जोर लग रहा नहीं जे नहीं बनता है तो फिर आम आदमी पार्टी बनेगी तो मजोरिटी हुई आम आदमी तो कांग्रेस के जो कॉम्पीटिशन बहुत ज़्यादा टफ चल रहा वा होर इतने कि सीएम साहब आए थैंक यू सर आप जी सके माड़ा जहा दस्यो उन्होंने बारे जो आए थे सिक्योरिटी किमें की उन्होंने खादा किमें चंगा लग्या की लगे बहुत वधिया लग्या सर सानू भी जाने कि सिक्योरिटी उन्होंने नाल सानू साइड ते नहीं किया गया वधिया असी महसूस किया कि अभी सीएम साहब को खड़े आई नहीं सानू तो कोले खड़ नहीं देंदे उन्होंने आके सारी कली कली जगह देखी की बन रहा उन्होंने इतने आके सारा गेड़ा दिता जी उन्होंने साडे साहब नू मिल के बहुत खुश हुए सैंपल सर साढ़े वधिया 100 गड्डिया सीगियां कि 4 नहीं 4 गड्डिया सी मैं खुद सीएम सिक्योरिटी चंडीगढ़ देखी है मैं क्या यार साढ़े नाल जिहड़ी गड्डिया ने उत्थे एंटीने लगे ने किहदी आ ओह पता चलिया पंजाब दे सीएम दी आ ते मैं अमरिंदर सिंह जी दी भी देखी सी जो असीं सैक्रेटरीएट सीगे सारे गेट दरवाजे बंद हो गए जिन्ने उत्थे सेंट्रल पुलिस फोर्सेज ने वो पिट करके खड़ी हो गई सिर्फ एक गड्डी आई अमरिंदर सिंह जी दी होर सारा कुछ बंद हो गया लेकिन इत्थे जिहड़े हुण नवें सीएम साहब आ ਉਹ ਹੁਣ ਇੱਕ ਨਵਾਂ ਦੌਰ ਲੈ ਕੇ ਆਏ ਆ ਮੇਰੀ ਉਮੀਦ ਇਹੀ ਆ ਕਿ ਇਹੀ ਚੀਜ਼ ਜਿਹੜੀ ਆ ਅੱਗੇ ਵੀ ਚੱਲੂਗੀ ਅੱਗੇ ਆਪਾਂ ਹੋਰ ਪੁੱਛਦੇ ਆ ਜਾਓ ਪਤਾ ਕਰ ਲਓ ਜੀ ਸਰ ਨਹੀਂ ਕੌਣ ਬਿਲਕੁਲ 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 ਹਾਂਜੀ ਕਿਹਦਾ ਜ਼ੋਰ ਚੱਲ ਰਿਹਾ ਜੀ ਇਸ ਵਾਰੀ ਇਲੈਕਸ਼ਨਾਂ 'ਚ ਕਿਹਦਾ ਜ਼ੋਰ ਚੱਲ ਰਿਹਾ ਜੀ ਸਾਡੇ ਨਾਲ ਹੀ ਅਸੀਂ ਤਾਂ ਜਿਵੇਂ ਤੁਸੀਂ ਕਹੋ ਅਸੀਂ ਤਾਂ ਕਿਸੇ ਦੇ ਨਾਲ ਨਹੀਂ ਹੈਗੇ ਪਤਾ ਨਹੀਂ ਅਸੀਂ ਤਾਂ ਤੁਹਾਡੇ ਮਗਰ ਆ ਜਿਵੇਂ ਤੁਸੀਂ ਕਹੋਗੇ ਕਰ ਲਾਂਗੇ ਲੈ ਚੰਨੀ ਸਾਹਿਬ ਤਾਂ ਕਹਿ ਕੇ ਗਏ ਕਿ ਸਾਨੂੰ ਵੋਟ ਪਾ ਦਿਓ ਆਏ ਸੀ ਜਦੋਂ ਤੁਸੀਂ ਸੀਗੇ ਉੱਥੇ ਨਹੀਂ ਜੀ ਆਏ ਨਹੀਂ ਮੈਂ ਤਾਂ ਹੈ ਨਹੀਂ ਸੀ ਨਾ ਅਸੀਂ ਬਾਅਦ ਆਏ ਹੁਣੇ 2-4 ਦਿਨ ਹੋ ਗਏ ਮੈਂ ਤਾਂ ਹੁਣੇ ਹੀ ਆਈ ਥੋੜੇ ਦਿਨ ਹੀ ਹੋਏ ਚਲੋ ਆ ਜਾਓ ਜੀ ਚਲੋ ਜੀ ਇਹ ਮਸ਼ਹੂਰ ਰਾਜਾ ਢਾਬਾ ਵਾ 24 ਘੰਟੇ ਖੁੱਲ੍ਹਾ ਵਾ ਅਤੇ ਇਹਨਾਂ ਦੀ ਰੋਟੀ ਦੇ ਸਰਵਿਸ ਅਤੇ ਇਹਨਾਂ ਦੇ ਵਾਸ਼ਰੂਮ ਬੜੇ ਸਾਫ਼ ਨੇ ਆ ਜਿੰਨਾ ਗੁੜ ਵਗੈਰਾ ਹੈਗਾ ਇਹ ਸਾਰਾ ਇਹਨਾਂ ਦਾ ਆਪਣਾ ਵਾ ਸਤਿ ਸ਼੍ਰੀ ਅਕਾਲ ਜੀ ਅੱਛਾ ਜੀ ਉਹ ਵੀ ਆਪਣਾ ਹੀ ਹੈ ਅੱਛਾ ਆ ਜਿੰਨਾ ਜਿਹੜਾ ਗੁੜ ਵਗੈਰਾ ਸਾਰਾ ਤੁਸੀਂ ਆਪਣਾ ਘਰ ਦਾ ਹੀ ਹੈ ਤਿਆਰ ਕਰਵਾ ਸਪੈਸ਼ਲ ਤਿਆਰ ਕਰਵਾ ਕੇ ਕਰਾਈਦਾ ਅਸੀਂ ਥੋੜ੍ਹਾ ਜਿਹਾ ਲੋਕਾਂ ਦੇ ਵਿਊ ਲੈ ਲਈਏ ਕਿ ਅੱਜ ਕੱਲ੍ਹ ਕਿਹਦਾ ਜ਼ੋਰ ਚੱਲ ਰਿਹਾ ਬਹੁਤ ਥੈਂਕ ਯੂ ਤੁਹਾਡਾ ਉਹ ਅਸੀਂ ਹਾਂ ਗੁੜ ਵਾਲੀ ਚਾਹ ਲੈਣੀ ਤੈਨੂੰ ਸਾਨੂੰ ਹਾਂ ਉੱਧਰ ਆ ਜਾਓ ਆ ਗੁੜ ਵਾਲੀ ਹੈ ਆ ਲਓ ਜੀ ਗੁੜ ਵਾਲੀ ਚਾਹ ਹੁਣ ਜਿਹੜੀ ਸ਼ੱਕਰ ਆ ਜਿਹੜੀ ਦੂਜੀ ਚੀਨੀ ਆ ਹੁਣ ਲੋਕਾਂ ਦਾ ਤਾਂ ਮੋਹ ਹਟ ਗਿਆ ਜਲਦੀ ਕਰੋ ਹਾਂਜੀ ਬਾਈ ਕਿਹਦਾ ਜ਼ੋਰ ਚੱਲ ਰਿਹਾ ਅੱਜ ਕੱਲ੍ਹ ਇਲੈਕਸ਼ਨਾਂ ਜ਼ੋਰ ਕਿਸਕਾ ਚੱਲ ਰਿਹਾ ਇਲੈਕਸ਼ਨੋਂ ਮੈਂ ਨਹੀਂ ਪਤਾ ਸਤਿ ਸ਼੍ਰੀ ਅਕਾਲ ਬਾਈ ਜੀ ਇਲੈਕਸ਼ਨ 'ਚ ਕਿਹਦਾ ਜ਼ੋਰ ਚੱਲ ਰਿਹਾ ਜੀ ਆਪਣਾ ਨਾਂ ਦੱਸੋ ਅਤੇ ਆਪਣਾ ਏਰੀਆ ਦੱਸਿਓ ਮਾੜਾ ਜਿਹਾ ਮੇਰਾ ਏਰੀਆ ਜੀ ਮੁਕਤਸਰ ਹੈਗਾ ਮੁਕਤਸਰ ਸਾਹਿਬ ਸ਼੍ਰੀ ਮੁਕਤਸਰ ਸਾਹਿਬ ਅਤੇ ਜ਼ੋਰ ਜੀ ਹਜੇ ਪਤਾ ਨਹੀਂ ਲੱਗ ਰਿਹਾ ਇਸ ਵਾਰ 4-5 ਪਾਰਟੀਆਂ ਸਾਰੀਆਂ ਹੀ ਲੱਗ ਰਹੀਆਂ ਨਾ ਕਨਫਿਊਜ਼ਨ ਜੀ ਹੋਈ ਹੈ ਅਤੇ ਹੁਣ ਤੁਹਾਡੇ ਮੌਜੂਦਾ ਐੱਮ ਐੱਲ ਏ ਕਿਹੜੇ ਪਾਰਟੀ ਦੇ ਨੇ ਕਾਂਗਰਸ ਦੇ ਜੀ ਉਹਨਾਂ ਦੀ ਵਰਕਿੰਗ ਜੀਰੋ ਆ ਜੀ ਅਜੈਬ ਸਿੰਘ ਭੱਟੀ ਬਿਲਕੁਲ ਜੀਰੋ ਉਹਨਾਂ ਨੇ ਕੁਛ ਵੀ ਨਹੀਂ ਕਰਿਆ ਉਹ ਆਏ ਹੀ ਨਹੀਂ ਮਤਲਬ ਡਿਪਟੀ ਸਪੀਕਰ ਸੀਗੇ ਜੀ ਇਹਨੂੰ ਕਹਿੰਦੇ ਜੱਟਾਂ ਵਾਲੀ ਗੱਲਬਾਤ ਸਿੱਧੀ ਗੱਲ ਹਾਂ ਉਹਨਾਂ ਨੇ ਨਹੀਂ ਇੱਥੇ ਆ ਕੇ ਵੜਿਆ ਅਤੇ ਨਾ ਕੋਈ ਉਹਨਾਂ ਨੇ ਕੁਛ ਕਰਿਆ ਅਤੇ ਬਾਕੀ ਵੇਖੋ ਜੀ ਅੱਗੇ ਦੇਖਦੇ ਹਾਂ ਕੀ ਹੁੰਦਾ ਹੈ ਨਾ ਅਤੇ ਜਿਹੜੇ ਆਪਣੇ ਸੀ ਐੱਮ ਸਾਹਿਬ ਉਹਨਾਂ ਨਾਲ 4 ਗੱਡੀਆਂ ਹੀ ਚੱਲਦੀਆਂ ਉਹ ਕਹਿੰਦੇ ਮੈਂ ਆਹ ਵੀ ਕੰਮ ਕੀਤਾ ਕਿਆ ਬਾਤਾਂ ਮੈਂ ਆਹ ਵੀ ਕੀਤਾ ਉਹ ਵਰਕਿੰਗ ਤੁਹਾਨੂੰ ਚੰਗੀ ਲੱਗ ਰਹੀ ਹੈ ਕਿ ਉਹ ਚਾਹੀਦਾ ਜਿੱਦਾਂ ਕਿ 100 ਸਿਕਿਉਰਿਟੀ ਗਾਰਡ ਹੋਣ ਅਤੇ ਪਤਾ ਚੱਲੇ ਕਿ ਕੋਈ ਬੰਦਾ ਜਾ ਰਿਹਾ ਉਵੇਂ ਚੰਗਾ ਲੱਗ ਆਪਾਂ ਨੂੰ ਤਾਂ ਕੰਮ ਵਾਲਾ ਹੀ ਬੰਦਾ ਚਾਹੀਦਾ ਜੀ ਜਿਹੜਾ ਪਬਲਿਕ ਲਈ ਸੋਚਦਾ ਹੋਵੇ ਮਤਲਬ ਆਪਾਂ ਨੂੰ ਸਾਰਿਆਂ ਲਈ ਸੋਚਣ ਵਾਲਾ ਬੰਦਾ ਚਾਹੀਦਾ ਨਾ ਕਿ ਆਪਦੇ ਸੋਚਣ ਲਈ ਆਪਦੇ ਲਈ ਤਾਂ ਸਾਰੇ ਹੀ ਸੋਚਦੇ ਆ
ਪਬਲਿਕ ਲਈ ਸੋਚੇ ਜਿਹੜਾ ਉਹ ਸੀ ਐਮ ਚਾਹੀਦਾ ਸਾਨੂੰ। ਹੁਣ ਜਿਵੇਂ ਰਾਜਾ ਵੜਿੰਗ ਹੈ ਬਹੁਤ ਵਧੀਆ ਕੰਮ ਕਰ ਰਹੇ ਆ, ਤਾਂ ਹੀ ਸਾਰੇ ਉਹਦੇ ਮਗਰ ਪਏ ਆ, ਉਹਦੇ ਮਗਰ ਤਾਂ ਹੀ ਪਏ ਆ, ਪਰ ਉਹ ਕੰਮ ਬਹੁਤ ਵਧੀਆ ਕਰ ਰਹੇ ਆ। ਕੀ ਇਹ ਕਰ ਕਿਉਂ ਰਿਹਾ ਵਾ, ਸਾਨੂੰ ਵੀ ਕਰਨਾ ਪਊਗਾ? ਹਾਂ ਕਰਨਾ ਪਊਗਾ, ਉਹ ਆਪ ਅੱਗੇ ਲੱਗ ਕੇ ਕਰ ਰਹੇ ਆ। ਇੱਦਾਂ ਦੇ ਸਾਨੂੰ ਨੌਜਵਾਨ ਜਿਹੜੇ MLAs ਅੱਗੇ ਆਉਣੇ ਚਾਹੀਦੇ ਆ ਨਾ, ਪੜ੍ਹੇ ਲਿਖੇ, ਅਤੇ ਫਿਰ ਹੀ ਕੁਛ ਹੋ ਸਕਦਾ। ਜੇ ਪੁਰਾਣਾ ਜਿਹੜਾ ਸਮਾਨ ਹੈ ਉਹਨੂੰ ਹੁਣ ਘਰ ਬਹਿ ਜਾਣਾ ਚਾਹੀਦਾ, ਜਿਹੜਾ 70 ਤੋਂ ਉੱਤੇ ਆ ਇਹ ਸਾਰਾ ਘਰ ਚਲਾ ਜਾਵੇ, ਅਤੇ ਬਾਕੀ ਠੀਕ ਠਾਕ ਹੀ ਹੈ ਜੀ। ਬਹੁਤ ਇਸ ਵਾਰੀ ਚੁਣਾਵਾਂ ਤੁਹਾਨੂੰ ਲੱਗਦਾ ਕਿ ਲੜਾਈ ਝਗੜੇ ਹੋਣਗੇ, ਕਿਉਂਕਿ ਕੁਛ ਪਤਾ ਨਹੀਂ ਚੱਲ ਰਿਹਾ ਡਾਂਗ ਸੋਟਾ ਹੋਊਗਾ? ਤੁਹਾਡੇ ਏਰੀਆ 'ਚ ਵੀ ਡਾਂਗ ਸੋਟਾ ਕਾਫੀ ਚੱਲਦਾ? ਚੱਲਦਾ ਤਾਂ ਹੈਗਾ ਜੀ, ਡਾਂਗ ਸੋਟਾ ਤਾਂ ਇਹਨਾਂ ਨੇ ਕਰਾਉਣਾ ਹੁੰਦਾ, ਲੀਡਰ ਲੋਕ ਹੀ ਕਰਾਉਂਦੇ, ਅਤੇ ਇਹੀ ਮਤਲਬ ਹਟਾਉਣ ਵਾਲੇ ਹੁੰਦੇ ਆ, ਇਹੀ ਕਰਾਉਣ ਵਾਲੇ ਹੁੰਦੇ ਆ, ਇਹਨਾਂ 'ਤੇ ਡਿਪੈਂਡ ਕਰਦਾ। ਬਟ ਮੈਨੂੰ ਨਹੀਂ ਲੱਗਦਾ ਵੀ ਮਤਲਬ ਪੈਸੇ ਤੋਂ ਬਿਨਾਂ ਕੋਈ ਇਲੈਕਸ਼ਨ ਅੱਜ ਤੱਕ ਹੋਇਆ ਹੀ ਨਹੀਂ ਕਦੇ, ਜਦੋਂ ਦੇ ਜੰਮੇ ਆ, ਜਦੋਂ ਦੇ ਵੋਟ ਪਾਉਣ ਲੱਗੇ ਹਾਂ। ਹੋ ਸਕਦਾ ਵੀ ਇਸ ਵਾਰੀ ਦੇਖਦੇ ਕੀ ਬਣਦਾ, ਕਿਉਂਕਿ ਪਤਾ ਲੱਗੂਗਾ। ਪੰਜ ਗਰੁੱਪ ਹੋ ਗਏ ਜੀ। ਕਿਸਾਨਾਂ ਦਾ ਕਿੰਨਾ ਜ਼ੋਰ ਆਪਣੇ? ਕਿਸਾਨਾਂ ਦਾ ਫੁੱਲ ਜ਼ੋਰ ਹੈ ਜੀ। ਕਿਸਾਨਾਂ ਨੇ ਹੀ ਇੱਕ ਸਰਕਾਰ ਬਣਾਉਣੀ ਇਸ ਵਾਰ, ਅਤੇ ਹੋ ਸਕਦਾ ਕੁਛ ਨਵਾਂ ਆ ਜੇ, ਹੋ ਸਕਦਾ ਕਮਲ ਖਿਲ ਜੇ, ਇਹ ਵੀ ਕੋਈ ਵੱਡੀ ਗੱਲ ਨਹੀਂ। ਬਹੁਤ ਬਹੁਤ ਧੰਨਵਾਦ ਤੁਹਾਡਾ ਬਾਈ ਜੀ। ਹਾਂਜੀ, ਇਸ ਵਾਰੀ ਕੀ ਸਰਕਾਰ ਬਣਨੀ ਹੈ ਜੇ ਬਤਾ ਰਹੇ? ਹਾਂਜੀ, ਕਿਹਦੀ ਕਿਸਕੀ ਸਰਕਾਰ ਬਣੇਗੀ? ਯੂਪੀ ਮੇ ਮੋਦੀ ਕੀ ਬਣੇਗੀ ਸਰ? ਪੰਜਾਬ ਮੇ ਕਿਸਕਾ ਬਣੇਗਾ? ਉਹ ਉੱਥੇ ਦਾ ਕੋਈ ਯੋਗੀ ਜੀ ਨੇ, ਸਾਨਪੁਰ ਜ਼ਿਲ੍ਹਾ ਸਾਨਪੁਰ ਯੂਪੀ ਕਹਿਰਾ, ਮੋਦੀ ਬਣੇਗਾ ਜੀ। ਮੋਦੀ, ਚਲੋ ਜੀ, ਵੈਰੀ ਗੁੱਡ, ਮੋਦੀ ਸਾਹਿਬ ਬਣਨਗੇ ਅੱਜ। ਉਹ ਇਹਨਾਂ ਨਾਲ ਇਕੱਠੇ ਹੋ ਸਾਰੇ, ਫਿਰ ਚੰਗਾ ਜਿਹਾ ਨਹੀਂ ਲੱਗਦਾ। ਆ ਜਾਓ, ਸਤਿ ਸ਼੍ਰੀ ਅਕਾਲ ਬਾਈ ਜੀ। ਆਪਣਾ ਨਾਂ ਦੱਸੋ, ਆਪਣਾ ਏਰੀਆ ਦੱਸੋ ਬਾਈ ਜੀ ਮਾੜਾ ਜਿਹਾ। ਕਿਸ ਬਾਰੇ? ਅਸੀਂ ਇਲੈਕਸ਼ਨਾਂ ਦੇ ਉੱਤੇ ਗੱਲ ਕਰ ਰਹੇ ਹਾਂ, ਤੁਸੀਂ ਵਿਊ ਦੇਣਾ ਚਾਹੋਗੇ ਮਾੜਾ ਮੋਟਾ? ਚਲੋ ਜੀ, ਠੀਕ ਹੈ ਜੀ। ਉੱਥੇ ਹੁਣ ਸਾਰੇ ਖਾਣ 'ਚ ਬਿਜ਼ੀ ਆ, ਅਤੇ ਆਪਾਂ ਉੱਥੇ ਰਹਿਣ ਗਿਆ, ਮੁੰਡੇ ਹੈਗੇ ਆ ਯੰਗੈਸਟ ਵੋਟਰ ਨੇ, ਇਹਨਾਂ ਨੂੰ ਪੁੱਛ ਲੈਂਦੇ। ਆ ਜਾਓ, ਹੋਰ ਬਾਈ ਜੀ ਵੋਟਾਂ ਬਾਰੇ ਕੁਛ ਕਹਿਣਾ ਚਾਹੋਗੇ? ਆਪਣਾ ਨਾਂ ਅਤੇ ਆਪਣਾ ਏਰੀਆ ਦੱਸਿਓ ਜੀ। ਆਕਾਸ਼ਦੀਪ ਸਿੰਘ, ਮੋਹਾਲੀ। ਮੋਹਾਲੀ, ਮੋਹਾਲੀ ਕਿਹਦਾ ਜ਼ੋਰ ਚੱਲ ਰਿਹਾ ਜੀ? ਆਮ ਆਦਮੀ ਪਾਰਟੀ ਦਾ ਹੀ ਹੈ। ਆਮ ਆਦਮੀ ਪਾਰਟੀ ਕਿਉਂ? ਚੰਨੀ ਸਾਹਿਬ ਤਾਂ ਇੰਨੇ ਵਧੀਆ, ਉਹਨਾਂ ਨੇ ਸਾਰੇ ਕੰਮ ਕੀਤੇ ਹੋਏ ਆ। ਨਹੀਂ ਜੀ, ਆਮ ਆਦਮੀ ਪਾਰਟੀ ਦਾ ਹੀ ਚੱਲ ਰਿਹਾ ਅੱਜ ਕੱਲ੍ਹ ਤਾਂ। ਚਲੋ, ਹਾਂਜੀ ਬ੍ਰਦਰ, ਤੁਸੀਂ ਹਿਮਾਚਲ ਤੋਂ ਹੈ ਜੀ ਵੀਰੇ? ਹਾਂ, ਕੀ ਹੋ ਗਿਆ ਹਿਮਾਚਲ ਵੀ? ਆਮ ਆਦਮੀ ਪਾਰਟੀ ਹੈ, ਕਿਹੜਾ ਏਰੀਆ ਹਿਮਾਚਲ ਦਾ? ਚੰਬਾ। ਵੈਰੀ ਨਾਈਸ ਯਾਰ, ਮੈਂ ਸ਼ਿਮਲੇ ਪੜ੍ਹਿਆ 12 ਸਾਲ, ਬੜਾ ਵਧੀਆ ਰਿਹਾ। ਹਿਮਾਚਲ 'ਚ ਕਿਹਦਾ ਚੱਲਦਾ, ਕਾਂਗਰਸ ਕੀ BJP, ਕਿਉਂਕਿ ਹੁਣ ਤਾਂ BJP ਸਰਕਾਰ ਆ? ਇਹ ਹਰ ਵਾਰੀ ਇਹਨਾਂ ਨੇ ਚੇਂਜ ਕਰਦੇ ਰਹਿੰਦੇ, ਕਈ ਵਾਰੀ ਕਾਂਗਰਸ ਨੂੰ, ਕਈ ਵਾਰੀ BJP ਨੂੰ। ਲੇਕਿਨ ਹੁਣ ਰਾਜਾ ਸਾਹਿਬ ਤਾਂ ਰਹੇ ਨਹੀਂ। ਹਾਂ, ਹੁਣ ਜ਼ਿਆਦਾ ਚਾਂਸ ਵੈਸੇ ਮੋਦੀ ਦਾ ਹੀ ਹੈ, BJP। BJP ਦਾ? ਹਾਂਜੀ। ਚਲੋ ਵਧੀਆ ਗੱਲ ਆ, ਰਲੀ ਮਿਲੀ ਸਰਕਾਰ ਹੋਣੀ ਚਾਹੀਦੀ ਆ। ਹੈ ਬਹੁਤ ਹੋ ਗਿਆ, ਇੱਕ ਲੈ ਲਈਏ ਕਿ ਚੱਲੀਏ? ਦੋ ਮਿੰਟ ਦੱਸੋ, ਠੀਕ ਹੈ? ਤੁਸੀਂ ਖਤਮ, ਇੱਕ ਉੱਧਰ ਬੈਠੇ, ਉੱਧਰ ਸਤਿ ਸ਼੍ਰੀ ਅਕਾਲ ਬਾਈ ਜੀ। ਆਪਣੇ ਇਲੈਕਸ਼ਨ ਬਾਰੇ ਕੋਈ ਵਿਊ ਦੇਣਾ ਚਾਹੋਗੇ ਤੁਸੀਂ? ਤੁਸੀਂ ਜੀ ਬਿਲਕੁਲ ਹੱਥ ਜੋੜਤੇ ਜੀ। ਚਲੋ ਇੱਕ ਲਾਸਟ ਟਰਾਈ ਮਾਰ ਲੈਂਦੇ ਹਾਂ ਤੁਸੀਂ। ਹਾਂਜੀ ਬਤਾਏ ਜੀ, ਆਪਣਾ ਨਾਮ ਅਤੇ ਏਰੀਆ ਦੱਸੋ ਜੀ। ਨਾਮ ਹਮਾਰਾ ਸ਼੍ਰੀਕਾਂਤ ਝਾ ਹੈ ਸਰ, ਲੇਕਿਨ ਪ੍ਰਧਾਨ ਮੰਤਰੀ ਤੋਂ ਮੋਦੀ ਬਣੇਗਾ, ਔਰ ਆਪਕਾ ਪੰਜਾਬ ਮੇ ਰਹਿ ਗਿਆ। ਪੰਜਾਬ ਮੇ ਐਸਾ ਹੈ ਜੋ ਬਹੁਮਤ ਕਿਸੀ ਕਾ ਇੱਕ ਨਹੀਂ ਮਿਲੇਗਾ, ਯਹਾਂ ਪਰ ਗਠਬੰਧਨ ਹੋਗਾ। ਲੇਕਿਨ ਮੋਦੀ ਸਾਹਿਬ ਕਹਿੰਦੇ ਮੈਂ ਕੋ ਜਾਨ ਬਚਾ ਕੇ ਪੰਜਾਬ ਸੇ ਭਾਗਨਾ ਪੜਾ, ਇਹ ਜੁਮਲਾ ਥਾ ਕਿ? ਦੇਖੀਏ, ਸਭ ਆਪਣਾ ਆਪਣਾ ਹਿਸਾਬ ਸੇ ਆਪਣਾ ਆਪਣਾ ਬਾਤ ਛੇੜਤਾ ਹੈ, ਐਸਾ ਬਾਤ ਨਹੀਂ ਹੈ ਜੋ ਕਿਆ ਕਹਤਾ ਹੈ ਜੋ ਪੰਜਾਬ ਮੇ ਉਹ ਜਾਨ ਬਚਾ ਕੇ ਭਾਗੇ। ਸਮੱਸਿਆ ਕਿਸੀ ਕੇ ਸਾਥ ਆ ਰਹਾ ਹੈ, ਲੇਕਿਨ ਉਹ ਆਪਣਾ ਮਤਲਬ ਸੇ ਉਹ ਕਿਆ ਕਹਤਾ ਹੈ ਨਿਕਲ ਗਏ। ਕਿਸੀ ਕੋ ਬਦਨਾਮ ਨਹੀਂ ਕਰਨਾ ਚਾਹੀਏ, ਜੋ ਹੋ ਗਿਆ ਹੋ ਗਿਆ, ਚਾਹੇ ਆਪਕੋ ਸਰਕਾਰੀ ਕਿਆ ਕਹਤਾ ਹੈ ਜੋ ਅਫਸਰ ਕਾ ਗਲਤੀ ਹੋ, ਯਾ ਮੁੱਖ ਮੰਤਰੀ ਕੋ ਹੈਲੀਕਾਪਟਰ ਕੇ ਕਾਰਨ ਸੇ ਵਹਾਂ ਪਰ ਰੁਕ ਗਿਆ ਥਾ, ਇਹ ਨਹੀਂ ਹੈ ਜੋ ਪੰਜਾਬ ਸਰਕਾਰ ਉਸਕੇ ਸਾਥ ਗਲਤ ਕੰਮ ਕੀਆ ਹੈ। ਇਹ ਮਾਮਲਾ ਜਿਹੜਾ ਹੈਗਾ ਕੋਰਟ ਦੇ ਵਿੱਚ, ਇਸ ਕਰਕੇ ਅਸੀਂ ਇਹਦੇ ਬਾਰੇ ਕੁਛ ਨਹੀਂ ਕਹਾਂਗੇ। ਲੇਕਿਨ ਮੈਜੋਰਿਟੀ ਜਿਹੜੀ ਹੈਗੀ ਹੈ ਕਹਿੰਦੇ ਸਰਕਾਰ ਉੱਧਰ ਹੋਣੀ ਚਾਹੀਦੀ। ਇੱਧਰ ਤੁਹਾਨੂੰ ਕੀ ਲੱਗਦਾ ਪੰਜਾਬ ਮੇ ਕਿਸਕੀ ਸਰਕਾਰ ਆਏਗੀ? ਪੰਜਾਬ ਮੇ ਤੋਂ ਲੱਗਤਾ ਹੈ ਜੋ ਕਾਂਗਰਸ ਸੇ ਫਿਰ ਕਾਂਗਰਸ ਆਏਗਾ, ਪੰਜਾਬ ਕਾ ਕਾਂਗਰਸ ਹੈ। ਕਮਾਲ ਹੈ, ਬਿਲਕੁਲ ਸਹੀ ਹੈ। ਦੇਖੋ ਬਾਈ ਜੀ ਤੁਸੀਂ ਨਹੀਂ, ਚਲੋ ਜੀ, ਚਲੋ ਸ਼੍ਰੀਪਾਲ ਜੀ ਕਰੋ ਖਤਮ। ਔਰ ਦੇਖੇ ਜਹਾਂ ਪਰ ਹਮ ਆਏ ਥੇ ਰਾਜਾ ਢਾਬਾ ਮੇ, ਚਲਤੇ ਚਲਤੇ
और जिन्होंने अपने विचार बताए हैं, जब बताया कि कौन सी पार्टी है कि कौन सी, जितने लोगों की सोच है, हमारा हिंदुस्तान है भाई, 175 साल हो चुके हैं हमको आज़ादी हुए को, जहाँ पर हमारे बहुत बहुत लोग चाय पीने के लिए आते हैं, खाना खाने के लिए आते हैं, हमारा सोच नहीं बदला अभी तक। जब तक सोच नहीं बदलेगा तो हमारा देश नहीं बदलेगा। आप लोगों ने सोच बदलना है। दारू का ब्रांड चल गया, पहले देसी चलती थी, हाँ वो दारू के ब्रांड बदल गए हैं। और देखो रेडियो सुनते थे, रेडियो से हम फोटो देखने लग गए हैं, चेंज तो आ रही है लेकिन हमारी सोच नहीं बदल रही है। सोच बदलोगे तो देश बदलेगा, समाज बदलेगा, ठीक है ना। अभी हम लोग देखे जहाँ सर्वे किया, आपके राजा ढाकमा में आए, चाय भी पिया हमने गुड़वाला, और गुड़वाले के शक्कर पारे भी लेके जाएंगे। और सरदार जी बहुत अच्छे आदमी है, कहते हैं कोई बात नहीं आप बातचीत कर लो, नहीं तो आदमी कहते हैं यार हमारी दुकान से बाहर जाओ, हमारे जो होटल है बाहर जाओ। लेकिन आप लोग काम करो, आपका बहुत बढ़िया है यहाँ पर, धन्यवाद।